ਅਸੀਂ ਫੋਨ ਵੀ ਦਿੱਤਾ ਸੀਗਾ ਫੋਨ 3 ਦਿਨ ਸਾਡੀ ਗੱਲ ਹੋਈ ਆ ਫੋਨ ਤੇ ਚੌਥੇ ਦਿਨ ਕੋਈ ਗੱਲਬਾਤ ਨਹੀਂ ਹੋਈ ਬਿਲਕੁਲ ਡੈਡੀ ਕੰਮ ਹੋ ਗਿਆ ਲੇਕਿਨ ਇਹ ਡਿਜ਼ੀਜ਼ ਇਤਨੀ ਇਨਫੈਕਸ਼ੀਅਸ ਹੈ ਔਰ ਇਤਨੀ ਤੇਜ਼ੀ ਨਾਲ ਫੈਲਦੀ ਹੈ ਕਿ ਅਸੀਂ ਇਨਫੈਕਸ਼ਨ ਪ੍ਰੀਵੈਂਸ਼ਨ ਐਂਡ ਕੰਟਰੋਲ ਵਾਸਤੇ ਲੋਕਾਂ ਨੂੰ ਅੰਦਰ ਵਿਜ਼ਿਟ ਕਰਨ ਨਹੀਂ ਦੇ ਸਕਦੇ ਹੈਗੇ ਆ 2 ਦਿਨ ਸਮਾਨ ਗਿਆ ਹੀ ਮੇਰਾ ਉੱਥੇ ਰੱਖ ਲੈਂਦੇ ਸੀਗੇ ਆਪਣਾ ਫਾਈਲ ਨੰਬਰ ਲਿਖ ਕੇ ਤੇ ਪਹੁੰਚ ਜਾਂਦਾ ਸੀਗਾ ਉਸ ਤੋਂ ਬਾਅਦ ਕੋਈ ਸਮਾਨ ਨਹੀਂ ਕੁਝ ਵੀ ਨਹੀਂ ਕੋਈ ਸਾਨੂੰ ਪਤਾ ਨਹੀਂ ਲੱਗੇ ਵੀ ਅੰਦਰ ਕੀ ਹੋ ਰਿਹਾ ਕੀ ਨਹੀਂ ਇਹ ਜਾਣ ਜਾਣ ਕੇ ਜਾਨਾਂ ਮਾਰ ਰਹੇ ਆ ਇਹ ਬੰਦਿਆਂ ਨੂੰ ਖਤਮ ਕਰ ਰਹੇ ਆ ਉਹਨਾਂ ਦੇ ਗੁਰਦੇ ਕਰਦੇ ਕੱਢ ਕੇ ਸਭ ਕੁਝ ਵੇਚ ਰਹੇ ਆ ਇਹ ਕੀ ਦੱਸ ਕੀ ਰਹੇ ਆ ਹਾਲਾਤ ਕਿਹੋ ਜਿਹੇ ਨੇ ਆਕਸੀਜਨ ਲੱਗ ਰਹੀ ਆ ਜਾਂ ਨਹੀਂ ਲੱਗ ਰਹੀ ਕਿਦਾਂ ਦੇ ਦੇ ਸੰਤਾ ਅਸਾਂ ਤਾਂ ਪੁਲਿਸ ਵਾਲੇ ਨੇ ਕਿਹਾ ਵੀ ਨਾਰਮਲ ਨੇ 7 ਨੰਬਰ 'ਚ ਨੇ ਸਾਨੂੰ ਇਹ ਨਹੀਂ ਪਤਾ ਕੀ ਅੰਦਰ ਹੋ ਰਿਹਾ ਕੀ ਨਹੀਂ ਹੋ ਰਿਹਾ ਅੰਦਰ ਪਤਾ ਨਹੀਂ ਦਵਾਈ ਦਿੰਦੇ ਨੇ ਕੀ ਕਰਦੇ ਨੇ ਕੀ ਨਹੀਂ ਕਰਦੇ ਸਾਨੂੰ ਕੋਈ ਪਤਾ ਨਹੀਂ ਲੱਗਦਾ ਪਿਆ ਸਾਡਾ ਫੋਨ ਵੀ ਨਹੀਂ ਚੱਕਦੇ ਕੁਝ ਅਸੀਂ ਗਰੀਬ ਬੰਦੇ ਸਾਡਾ ਤਾਂ ਕੁਝ ਹੁੰਦਾ ਨਹੀਂ ਤੇ ਜਿੱਥੇ ਜਿੱਥੇ ਸਾਡੀ ਰਿਕੁਐਸਟ ਆਉਂਦੀਆਂ ਹੈਗੀਆਂ ਅਸੀਂ ਵੀਡੀਓ ਕਾਲਸ ਵੀ ਕਰਾਉਂਦੇ ਹੈਗੇ ਆ ਕੰਟਰੋਲ ਰੂਮ ਰਾਹੀਂ ਉਹਨਾਂ ਨੂੰ ਦਿਨ ਦੇ ਵਾਈਟਲਸ ਦਾ ਸਟੇਟਸ ਵੀ ਦੱਸਦੇ ਹੈਗੇ ਆ ਤੁਹਾਡੇ ਹਿਸਾਬ ਨਾਲ ਹੋਣਾ ਕੀ ਚਾਹੀਦਾ ਵੈਸੇ ਹੋਣਾ ਕੀ ਹੈ ਜੀ ਦੇਖੋ ਬੰਦਾ ਮਰਦਾ ਉਰੇ ਲੈ ਕੇ ਆਉਂਦਾ ਜੀ ਕਹਿੰਦੇ ਘਰੇ ਨਾ ਮਰ ਜਾਏ ਉੱਥੇ ਆਪਾਂ ਹੋਸਪਿਟਲ ਲੈ ਜਾਈਏ ਉਰੇ ਹੋਸਪਿਟਲ ਲੈ ਕੇ ਆਉਣੇ ਆ ਅਤੇ ਉਰੇ ਸਾਨੂੰ ਡੈੱਡ ਬੋਡੀ ਓ ਮਿਲਣੀ ਆ 90 ਤੋਂ ਅਸੀਂ ਸਵੇਰੇ ਆ ਜਾਂਦੇ ਸ਼ਾਮ ਨੂੰ ਰਾਤ ਨੂੰ ਮੁੜ ਜਾਂਦੇ ਜੀ ਬੈੱਡ ਫੁੱਟ ਕੇ ਇੱਦਾਂ ਹੀ ਕੋਈ ਬੈਠਣ ਦਾ ਪ੍ਰਬੰਧ ਨਹੀਂ ਕੋਈ ਪਾਣੀ ਦਾ ਨਹੀਂ ਕੋਈ ਟਾਇਲਟ ਵਾਸ਼ਰੂਮ ਕੁਛ ਨਹੀਂ ਹੈ ਜੀ ਬਹੁਤ ਬੁਰਾ ਹਾਲ ਹੈ ਸਰ ਪੈਨਿਕ ਸਿਰਫ ਇਸ ਲਈ ਹੈ ਕਿਉਂਕਿ ਉਹ ਦੇਖ ਨਹੀਂ ਪਾਉਂਦੇ ਰਿਸ਼ਤੇਦਾਰ ਉਹਨਾਂ ਨੂੰ ਬਹੁਤ ਸਾਰੇ ਐਸੇ ਪੇਸ਼ੈਂਟਸ ਇੱਥੋਂ ਗਏ ਨੇ ਜੋ ਰਾਜਿੰਦਰਾ ਹਸਪੀਟਲ ਦੇ ਵਿੱਚ ਹੋਇਆ ਇਲਾਜ ਅਤੇ ਉਹਨਾਂ ਦੀ ਇੱਥੇ ਜਿਹੜੇ ਪ੍ਰਸ਼ਾਸਨਿਕ ਪ੍ਰਬੰਧ ਹੈ ਜਿਵੇਂ ਕਿ ਖਾਣਾ ਪੀਣਾ ਐਂਡ ਅਦਰ ਨਰਸਿੰਗ ਡਿਊਟੀਜ਼ ਬਾਰੇ ਬਹੁਤ ਪੋਜ਼ਿਟਿਵ ਸਟੋਰੀਜ਼ ਵੀ ਦੇ ਰਹੇ ਹੈ ਸਾਡੇ ਪਾਪਾ ਨੂੰ ਕੁਛ ਨਹੀਂ ਸੀਗਾ ਮੇਰੇ ਪਾਪਾ ਬਿਲਕੁਲ ਠੀਕ ਸੀਗੇ ਸਿਰਫ ਸਾਹ ਦੀ ਪ੍ਰੋਬਲਮ ਸੀਗੀ ਉਹਨਾਂ ਨੂੰ ਸਿਰਫ ਸਾਹ ਦੀ ਪ੍ਰੋਬਲਮ ਸੀਗੀ ਅਸੀਂ ਕਹਿੰਦੇ ਆਕਸੀਜਨ ਲੱਗਿਆ ਅਸੀਂ ਚੰਗਾ ਵੇਲਾ ਛੱਡ ਕੇ ਗਏ ਆ ਹੁਣ ਕੀ ਕਹਿੰਦੇ ਹੁਣ ਕਹਿੰਦੇ ਕਹਿੰਦੇ 7 ਵਜੇ ਡੈੱਡ ਬੋਡੀ ਹੋ ਗਈ ਡੈੱਡ ਹੋ ਗਏ ਤੁਸੀਂ ਆਕਸੀਜਨ ਵਿੱਚ ਹੁਣ ਰਾਤ ਨੂੰ ਕੱਲ ਹਰੀ ਸ਼ਾਮ ਨੂੰ ਛੱਡ ਕੇ ਗਏ ਰਾਤ ਨੂੰ ਕਹਿੰਦੇ ਡੈੱਡ ਹੋ ਗਏ ਤੁਹਾਨੂੰ ਕੀ ਲੱਗਦਾ ਪ੍ਰਬੰਧ ਨਹੀਂ ਅੰਦਰ ਵਧੀਆ ਜਾਂ ਇਲਾਜ ਨਹੀਂ ਹੈਗਾ ਟੀਕੇ ਲਾ ਮਾਰਦੇ ਨੇ ਹਸਪਤਾਲ ਵਿੱਚ ਕੁਛ ਨਹੀਂ ਹੈਗਾ ਇੱਥੇ ਅਸੀਂ ਮੰਨਦੇ ਹੈਗੇ ਆ ਜੀ ਡੈਥ ਹੋ ਰਹੀ ਹੈ ਬਟ ਆਈ ਕੈਨ ਅਸ਼ੋਰ ਯੂ ਕਿ ਜੋ ਪ੍ਰੋਟੋਕਾਲਸ ਹੈ ਮੈਡੀਕਲ ਦੇ ਆਰ ਫਾਲੋਡ ਵੈਰੀ ਸਟ੍ਰਿੰਜੈਂਟਲੀ 24 ਘੰਟੇ ਤੇ ਜਿੰਨਾ ਡਾਕਟਰਾਂ ਦੇ ਹੱਥ ਦੇ ਵਿੱਚ ਹੈ ਉਹ ਪੂਰੇ ਯਤਨ ਕਰ ਰਹੇ ਨੇ ਲੋਕਾਂ ਦੀ ਜਾਨ ਬਚਾਉਣ ਵਾਸਤੇ ਰੋਜ਼ਾਨਾ ਸਪੋਕਸਮੈਨ ਦੇਖ ਰਹੇ ਹੋ ਤੁਸੀਂ ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਅਸੀਂ ਅੱਜ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਪਹੁੰਚੇ ਹਾਂ ਲਗਾਤਾਰ ਡਰ ਦਾ ਮਾਹੌਲ ਬਣਿਆ ਹੋਇਆ ਲੋਕਾਂ ਦੇ ਵਿੱਚ ਕਿਉਂਕਿ ਕਰੋਨਾ ਦੀ ਬਿਮਾਰੀ ਲਗਾਤਾਰ ਬਹੁਤ ਸਾਰੀਆਂ ਕੀਮਤੀ ਜਾਨਾਂ ਖਾਂਦੀ ਜਾ ਰਹੀ ਆ ਬਹੁਤ ਸਾਰੇ ਲੋਕਾਂ ਦੀਆਂ ਕੀਮਤੀ ਜਾਨਾਂ ਹੁਣ ਤੱਕ ਜਾ ਚੁੱਕੀਆਂ ਨੇ ਬਹੁਤ ਸਾਰੇ ਲੋਕ ਇੱਥੇ ਮੌਜੂਦ ਨੇ ਲਗਾਤਾਰ ਚਿੰਤਾ ਇਹਨਾਂ ਦੇ ਵਿੱਚ ਵੀ ਹੈਗੀ ਆ ਬਹੁਤ ਸਾਰੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈਗਾ ਪਰ ਨਾਲ ਦੀ ਨਾਲ ਸਵਾਲ ਵੀ ਬਹੁਤ ਨੇ ਕਿ ਆਖਿਰਕਾਰ ਸਰਕਾਰ ਜਾਂ ਪ੍ਰਸ਼ਾਸਨ ਕਰ ਕੀ ਰਿਹਾ ਸਾਡੇ ਨਾਲ ਕੁਝ ਸੱਜਣ ਮੌਜੂਦ ਨੇ ਗੱਲਬਾਤ ਕਰਕੇ ਸਮਝਦੇ ਬਾਈ ਜੀ ਕੀ ਨਾਮ ਆ ਤੁਹਾਡਾ ਲਖਵੀਰ ਸਿੰਘ ਬਾਈ ਲਖਵੀਰ ਜੀ ਪੇਸ਼ੈਂਟ ਆ ਤੁਹਾਡਾ ਹਾਂਜੀ ਮੇਰੀ ਮਦਰ ਹੈ ਜੀ ਇਲਾਜ ਕਿੱਦਾਂ ਦਾ ਚੱਲ ਰਿਹਾ ਇਲਾਜ ਸਰ ਜੀ ਸਾਨੂੰ ਕੋਈ ਪਤਾ ਨਹੀਂ ਵੀ ਕੀ ਕਰ ਰਿਹਾ ਕੀ ਨਹੀਂ ਅੰਦਰ ਗੱਲ ਇਦਾਂ ਹੀ ਹਫਤਾ ਪਹਿਲਾਂ ਅਸੀਂ ਲੈ ਕੇ ਆਏ ਸੀਗੇ ਉਹਨਾਂ ਨੂੰ ਸਾਡੇ ਅਸੀਂ ਫੋਨ ਵੀ ਦਿੱਤਾ ਸੀਗਾ ਫੋਨ 3 ਦਿਨ ਸਾਡੀ ਗੱਲ ਹੋਈ ਆ ਫੋਨ ਤੇ ਚੌਥੇ ਦਿਨ ਕੋਈ ਗੱਲਬਾਤ ਨਹੀਂ ਹੋਈ ਬਿਲਕੁਲ ਡੈਡੀ ਕੰਮ ਹੋ ਗਿਆ ਜੀ ਹੁਣ ਅੰਦਰ ਕੀ ਕਹਿੰਦੇ ਅੰਦਰ ਸਾਨੂੰ ਅੱਜ ਸਵੇਰੇ ਫੋਨ ਆ ਜਾਂਦਾ ਵੀ ਤੁਹਾਡੀ ਮਾਤਾ ਜੀ ਮਦਰ ਪੂਰੀ ਹੋ ਗਏ ਵੀ ਲੈ ਜਾਓ ਉਹਨਾਂ ਨੂੰ ਅੱਜ ਸਵੇਰੇ ਫੋਨ ਆ ਗਿਆ ਅੱਜ ਸਵੇਰੇ ਫੋਨ ਆਇਆ ਜੀ ਕੀ ਕਹਿੰਦੇ ਵੀ ਪੂਰੇ ਹੋ ਗਏ ਹਾਂਜੀ ਪੂਰੇ ਹੋ ਗਏ ਤੁਹਾਡੀ ਮਾਂ ਡੈਥ ਹੋ ਗਈ ਵੀ ਤੁਸੀਂ ਆ ਕੇ ਲੈ ਜਾਓ ਨਹੀਂ ਇੰਨੇ ਦਿਨ ਜਿਹੜਾ ਇਲਾਜ ਚੱਲਿਆ ਉਹਦਾ ਕੋਈ ਪਤਾ ਲੱਗਾ ਨਹੀਂ ਸਾਨੂੰ ਕੁਝ ਨਹੀਂ ਪਤਾ ਲੱਗਿਆ ਜੀ ਕੀ ਕਰ ਰਹੇ ਆ ਕੀ ਨਹੀਂ ਅੰਦਰ ਨਾ ਅੰਦਰ ਜਾਣ ਦਿੰਦੇ ਸੀਗੇ ਨਾ ਮਿਲਣ ਦਿੰਦੇ ਸੀ ਹੁਣ ਤਾਂ ਗੱਲ ਕਰਨੀ ਵੀ ਛੱਡ ਗਏ ਸੀ ਗੱਲ ਵੀ ਨਹੀਂ ਕਰਾਉਂਦੇ ਸੀਗੇ ਜੀ ਗੱਲ ਵੀ ਨਹੀਂ ਕਰਾ ਰਹੇ ਅੰਦਰ ਮਿਲਣ ਦੀ ਤਾਂ ਪਰਮਿਸ਼ਨ ਦੇ ਨਾ ਜੀ ਬਿਲਕੁਲ ਨਹੀਂ ਜੀ ਬਿਲਕੁਲ ਖਤਮ ਕੀਤਾ ਹੋਇਆ ਜੀ ਸਾਰਾ ਕੁਝ ਇਹਨਾਂ ਨੇ ਜੀ ਉਹਨਾਂ ਤੱਕ ਜਿੱਦਾਂ ਹੁਣ ਆਪਾਂ ਘਰ ਦੇ ਬੰਦਾ ਕੋਈ ਬਿਮਾਰ ਹੈਗਾ ਸਾਡਾ ਉਹਦੇ ਤੱਕ ਅਸੀਂ ਸਮਾਨ ਪਹੁੰਚਾਉਣਾ ਹੋਵੇ ਖਾਣ ਪੀਣ ਦਾ ਸਮਾਨ ਪਹੁੰਚਾਉਣਾ ਹੋਵੇ ਕੁਝ ਵੀ ਨਹੀਂ 2 ਦਿਨ ਸਮਾਨ ਗਿਆ ਜੀ ਮੇਰਾ ਉੱਥੇ ਰੱਖ ਲੈਂਦੇ ਸੀਗੇ ਆਪਣਾ ਫਾਈਲ ਨੰਬਰ ਲਿਖ ਕੇ ਤੇ ਪਹੁੰਚ ਜਾਂਦਾ ਸੀਗਾ ਉਸ ਤੋਂ ਬਾਅਦ ਕੋਈ ਸਮਾਨ ਨਹੀਂ ਕੁਝ ਵੀ ਨਹੀਂ ਕੋਈ ਸਾਨੂੰ ਪਤਾ ਨਹੀਂ ਲੱਗਿਆ ਵੀ ਅੰਦਰ ਕੀ ਹੋ ਰਿਹਾ ਕੀ ਨਹੀਂ ਜਾਣਕਾਰੀ ਕੋਈ ਨਹੀਂ ਦੇ ਕੋਈ ਜਾਣਕਾਰੀ ਕੁਝ ਵੀ ਨਹੀਂ ਜੀ ਬਿਲਕੁਲ ਡੈੱਡ ਤੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਕਿਹੋ ਜਿਹਾ ਮਾਹੌਲ ਬਣ ਗਿਆ ਕਰੋਨਾ ਦੇ ਚੱਲਦੇ ਤੁਹਾਡੇ ਹਿਸਾਬ ਨਾਲ ਸਰ ਜੀ ਮੇਰੇ ਹਿਸਾਬ ਨਾਲ ਤਸਕਰੀ ਹੋ ਰਹੀ ਹੈ ਜੀ ਇੱਥੇ ਇਹ ਜਾਣ ਜਾਣ ਕੇ ਜਾਨਾਂ ਮਾਰ ਰਹੇ ਆ ਇਹ ਬੰਦਿਆਂ ਨੂੰ ਖਤਮ ਕਰ ਰਹੇ ਆ ਉਹਨਾਂ ਦੇ ਗੁਰਦੇ ਕਰਦੇ ਕੱਢ ਕੇ ਸਭ ਕੁਝ ਵੇਚ ਰਹੇ ਆ ਇਹ 100 ਚੋਂ ਤਕਰੀਬਨ 70% ਮਾਰ ਰਹੇ ਆ 30 ਨਹੀਂ 70% ਮਾਰ ਰਹੇ ਆ ਜੀ 100 ਚੋਂ ਕੋਈ ਇਲਾਜ ਲੂਜ ਕੁਝ ਨਹੀਂ ਹੋ ਰਿਹਾ ਇੱਥੇ ਸਾਰਾ ਡਰਾਮਾ ਚੱਲ ਰਿਹਾ ਜੀ ਕੀ ਨਾਮ ਜੀ ਤੁਹਾਡਾ ਜਸਿੰਦਰ ਸਿੰਘ ਹੈ ਜੀ ਕੌਣ ਆ ਤੁਹਾਡਾ ਪੇਸ਼ੈਂਟ ਹੈ ਜੀ ਅੰਦਰ ਹਾਂਜੀ ਡੈਡੀ ਜੀ ਮੇਰਾ ਜੀ ਕੀ ਕਿੰਨੇ ਦਿਨ ਹੋ ਗਏ ਦਾਖਲ ਹੋਏ ਆ ਪਰਸੋਂ ਹੈ ਜੀ ਹਾਂਜੀ ਕੀ ਨਾਮ 8 ਤਰੀਕ ਲੋਨਤ ਕੌਰ ਕਿੰਨਾ ਸਮਾਂ ਹੋ ਗਿਆ ਦਾਖਲ ਹੋਇਆ ਨੂੰ ਪਰਸੋਂ ਦੇ ਹੋਏ ਨੇ ਜੀ 8 ਤਰੀਕ ਦੇ ਕੋਈ ਰਿਪੋਰਟ ਅੰਦਰੋਂ ਮਿਲਣ ਜਾਣ ਦੇ ਰਹੇ ਕੁਝ ਨਹੀਂ ਮਿਲੀ ਜੀ ਕੁਝ ਨਹੀਂ ਸਾਨੂੰ ਦੱਸਿਆ ਨਹੀਂ ਅੰਦਰ ਕੀ ਹੋ ਰਿਹਾ ਕੀ ਨਹੀਂ ਸਾਨੂੰ ਤਾਂ ਕੁਝ ਨਹੀਂ ਅੱਜ ਅਸੀਂ ਭੇਜਿਆ ਖਾਣ ਵਾਸਤੇ ਕੇਲੇ ਥੋੜੇ ਜਿਹੇ ਪਾਣੀ ਪੂਣੀ ਭੇਜਿਆ ਫੋਨ ਭੇਜਿਆ ਅੰਦਰ ਸਾਨੂੰ ਕੁਝ ਨਹੀਂ ਦੱਸਦਾ ਸਾਡਾ ਫੋਨ ਹੀ ਨਹੀਂ ਚੱਕਦੇ
हिसाब नाल अंदरली वीडियो बाहर आनी चाहिए, कैमरे लगने चाहिए, तुहाडे हिसाब नाल होना की चाहिए कि तां जो तुहाडे पेशेंट दा पता लगे? हाँ जी सानू पता लगे, सानू कोई नहीं पता लगता जी, अंदर पता नहीं दवाई देंदे ने की करदे ने की नहीं करदे, सानू कोई पता नहीं लगता पिया, साडा फोन भी नहीं चकते, कुछ असीं गरीब बंदे साडा तां कुछ सुनदा नहीं। पता रो ना, कोई नहीं, सब कुछ ठीक हो जाएगा, परमात्मा हैगा, चलो कोई नहीं, जे लोकी इस वेले नहीं देख रहे। वैसे हालात बड़े नाजुक ने, तुसी वैसे प्रशासन तो मांग की कर दे, की होना चाहिए? असि कहने ठीक हो जाना, यही प्रशासन तो मांग मांगते, असि गरीब बंदे ठीक हो जाए। बड़ी हैरानी है कि प्रशासन का काम हुंदा लोगों को भरोसे दे विच लैना, लोगों को यह समझाना कि तुहाडा मरीज जे असी अंदर रख्या हैगा तां असी भरोसा दिंदे आ कि वह ठीक हो जाएगा, जां उहदी कोई ना कोई जानकारी बाहर आउंदी रहनी चाहीदी है, पर इत्थे नहीं आ रही। बाई जी की नाम है तुहाडा? मिंदरपाल जी। किन पेशेंट है तुहाडा? हाँ जी। कौन है जी? घर दे जी। की हालात ने, अंदरों कोई रिपोर्ट आ रही है? रिपोर्ट दो बारी गल करी थी, कहिंदे हले ऑक्सीजन लगी हुई है जी, खाना पानी भेजा जी सवेरे, कहिंदे दलिया खा लिया जी। असीं इह कहिंदे जिहड़े जिहड़े रूम बने हुए इन्हां दे कोई डॉक्टर जां होर इन्हां दे हैल्पर होवे जी, कि उह आपदे इन्हां दे हस्पताल दा नंबर होवे, मतलब जिहड़ी कल्ले कल्ले कमरे जिहड़े जिहड़े रूम च उह लड़के नाल गल होवे, जिहड़े साडा हां वी उह सानूं कहि सकदे थोड़ा मरीज़ ठीक है पए आ। दस अंदरों कोई रिपोर्ट नहीं आ रही, की हालात ने? कोई मैसेज आता ना कुछ हो रहा है जी, तुहाडी गल भी नहीं हो पा रही? गल भी नहीं हुई जी। वैसे तुहानूं लगता जिदा एक मंग कर रहे थे लोग लगातार कि वीडियो कैमरे लग जाने चाहिए तो जो सानू अंदरों देखता रहे साडा पेशेंट किहो जिहा हैगा? वो तो जी इन्हों पता हम लाउणगे नहीं लाउणगे, तो सॉरी कल भी हुई है गल, परसों भी हुई है जी, ये कैमरे हुण इन्हां नूं पब्लिक दे वास्ते लाउणगे नहीं लाउणगे भड़कणगे वो, हाँ जी जरूरी है जी। की नाम? गुरमीत सिंह है जी। कौन पेशेंट अंदर तुहाडा? हमारी मेरी सास आई अंदर। कल की हालात ने अंदर, अंदरों खबर कोई? अंदर कोई नहीं पता हैगा जी, असी कल दे दाखिल करे, हुण तक असी रात भी उरे ही रह गए, हुण ते सवेर दे भी हुण फोन कर रहे, फोन भी नहीं लग रहा, कोई मतलब कि चलो कोई बढ़िया कंडीशन नहीं लग रही, ना सानूं पता लग रहा कि साडी माता किद्दां आ किद्दां नहीं आ, की चक्कर आ की नहीं। नहीं तुहाडे हिसाब नाल होना की चाहिए? वैसे होना की है जी, देखो बंदा मरदा उरे लैके आंदा जी, कहिंदे घरे ना मर जाए उत्थे आपां हॉस्पिटल लै जाइए, उरे हॉस्पिटल लैके आउणे आ ते उरे सानूं डेड बॉडी मिलनी आ, जिथों तक साडा मन जिहड़ा कह रहा जी। ये करोना की जिहड़ी बीमारी आ इहनूं तुसीं किद्दां देखदे हो? क्योंकि कई लोग तो मन रहे कि बीमारी है ही नहीं, बस कारोबार किया जा रहा इहदे नाम ते, ये भी हो सकता जी, कोई जरूरी नहीं, सानूं किसी नूं भी देखो जी बीमारी हो भी सकती है नहीं भी हो सकती, हुण सानूं तां असीं तां डॉक्टर नहीं जी, असीं तां आम बंदे आ जी, जिवें सानूं डॉक्टर कहणगे असीं उहनां दी मन रहे हैं जी। डॉक्टर तां रब हुंदा, कहिंदे कि डॉक्टर ने जो कहता उही असीं सच मन, उही सच मनना पैना जी, होर असीं इह दो प्रकार भी कह सकते हैं जी, कोई सानूं कल दा कोई भी नहीं सुर लग रहा कि कित्थे ने कित्थे नहीं, कै नंबर च ने, की गल है की बात आ, सानूं कोई भी सुर नहीं लग रहा, असीं सवेर सानूं अंदर तक भी नहीं जान दे रहा जी, सानूं समां अग्गे। की नाम जी तुहाडा? मेरा नाम चुनी भगत है जी। कौन आंदा? अपने घर करदे ने जी मेरे। हले कोई रिपोर्ट नहीं? रिपोर्ट नहीं आई मैनू, मैं तड़के साजरे गया, मैंने कहा 9 बजे आई, मैं 9 बजे गया, वो अंदर रिपोर्ट मैंने उन्हें दी, वो मैंने कहता भी ठीक ने, तेन 3 बजे हूँ तेन मिलावे। अच्छा, मैं कहा 3 बजे तो पहला नहीं दर्शन कर सकता मैं जाके? कहता ना ना 3 बजे तो पहला नहीं जा सकता, तू 3 बजे जन के तेन भेजा गए। लगता की है अंदर हालात के हो जाने? हालात वो कहता भी उन्होंने कोई कोरोना की बीमारी नहीं हैगी, कहता ऊँ कमजोरी है, कहता ठीक हो जाऊ। जे करोना की बीमारी नहीं तो फिर करोना वार्ड के बच्चे कहते रखे उन्होंने? मैं कहना नहीं वो वार्ड च नहीं है, कहना 4 वार्ड च है, कहना करोना वार्ड च नहीं, करोना वार्ड च नहीं है। बहुत सारे लोग इतने खड़े ने। की नाम जी तुहाडा? पलक जी। कौन पेशेंट है तुहाडे अंदर? हाँ जी। की रिपोर्ट आ रही है अंदरों, कोई पता लग रहा है कि ठीक ने हालात जा? की रिपोर्ट तो सही आ रही है, लेकिन उन्होंने खाण पीण तो दिक्कत आ रही है अंदर। अंदर कुछ समान ही पहुंच रहा है? जो उन्होंने पानी वगैरह की लड़ होंगी तो तड़फते हैं, मैंने पानी दो पानी दो पानी दो, मेरे मुँह से पानी पा दो। तुहाडी गल हुई अंदर? हाँ जी। यानी कि सीधे तौर पर तुम ये कह रहे हो कि उत्थे प्रबंध उस हिसाब से नहीं है, लोगों की ख्याल ही रखा जा रहा है? बहुत जाने का रखा भी जा रहा, बिचों कई कहते नहीं रखा जा रहा सर, सानू कुछ नहीं पता है अंदर की हो रहा। वैसे बड़ा मैं सवाल पूछने की कोशिश कर रहा है लोगों तो, कि तुम लगता कि अंदर कैमरे लग जाने चाहिए ता जो अंदरली वीडियो आती रहे? बहुत जरूरी ने जी, देखो जी वो अंदर बैठे तड़फ रहे ने भी साडे नाल की हो रहा, बाहर बैठे भी असं तड़फ रहे भी साडे पेशेंट नाल की हो रहा। मैं कहा जी बहुत जरूरी है कैमरे लगने जी, क्योंकि कम से कम असं उरे बैठे हाँ, कोई भी गलबात आ सानू दिखे तो सी जी, हुण उत्थे कुछ दिखे नहीं रहा, असीं कि तसली नाल उरे बैठे, असीं आ जाने उरे बैठे हाँ बस।
ਸਾਡੇ ਪਰਸੋਂ ਅਟੈਕ ਹੀ ਹੋਇਆ ਮੇਰੇ ਘਰ ਵਾਲੇ ਨੂੰ ਕੁਛ ਨਹੀਂ ਹੋਇਆ ਕਰੋਨਾ ਕਰਾਨਾ ਕੁਛ ਨਹੀਂ ਹੈਗੀ ਸਰਕਾਰੀ 'ਚ ਲੈ ਆਏ ਹਾਂ ਸਰਕਾਰੀ ਵਾਲੇ ਨੇ ਪਟਿਆਲੇ ਲਾਏ ਜਿੰਦਰਾ 'ਚ ਲੈ ਗਿਆ ਚੱਕ ਨਾਲ ਦੇ ਨਾਲ ਕਰੋਨਾ ਸਿਰਤਾ ਅਕਸਰ ਕਹਿੰਦੇ ਵੀ ਗਰੀਬ ਬੰਦਿਆਂ ਦਾ ਜਿਹੜਾ ਆਸਰਾ ਹੁੰਦਾ ਉਹ ਸਰਕਾਰੀ ਹਸਪਤਾਲ ਹੁੰਦੇ ਨੇ ਤੇ ਤਾਂ ਹੀ ਇੱਥੇ ਮਾਰੇ ਚੱਕ ਕੇ ਹਾਂਜੀ ਇਹਨਾਂ ਨੇ ਕਰੋਨਾ 'ਚ ਮਾਰਿਆ ਕਰੋਨਾ ਕੋਈ ਨਹੀਂ ਹੈਗੀ ਮੇਰੇ ਘਰਦਿਆਂ ਨੂੰ ਇੱਕ ਦਿਨ ਹੀ ਬੁਖਾਰ ਚੜਿਆ ਬਸ ਅਟੈਕ ਹੀ ਹੋਇਆ ਦਿਮਾਗੀ ਅਟੈਕ ਹੀ ਹੋਇਆ ਧਿਆਨ ਰੱਖਣਾ ਚਾਹੀਦਾ ਐਮਰਜੈਂਸੀ ਵਾਲੇ ਬੰਦਿਆਂ ਦੇ ਕੋਲ ਪਾਣੀ ਹਰ ਟਾਈਮ ਉਪਲਬਧ ਹੋਣਾ ਚਾਹੀਦਾ ਉੱਥੇ ਪਾਣੀ ਤਾਂ ਬਹੁਤ ਸਾਰੇ ਲੋਕ ਹੋਰ ਵੀ ਮੌਜੂਦ ਨੇ ਗੱਲਬਾਤ ਕਰ ਰਹੇ ਕੀ ਨਾਮ ਜੀ ਤੁਹਾਡਾ ਮੇਰਾ ਨਾਮ ਦਹੂਦ ਖਾਨ ਜੀ ਦਹੂਦ ਕਹਾਂ ਸੇ ਆਏ ਹੋ ਮੈਂ ਸਰ ਅਮਡੇਰ ਕਲਾਂ ਸੇ ਆਇਆ ਹਾਂ ਜ਼ਿਲ੍ਹਾ ਸੰਗਰੂਰ ਸੇ ਜੀ ਤੋ ਪੇਸ਼ੈਂਟ ਹੈ ਆਪ ਮੇਰੀ ਅੰਮੀ ਹੈ ਜੀ ਕੀ ਹਾਲਾਤ ਹੈ ਅਭੀ ਸਰ ਮੈਨੂੰ ਤਾਂ ਕੁਝ ਪਤਾ ਨਹੀਂ ਲੱਗ ਰਿਹਾ ਜੀ ਮੈਂ ਕਿਹੜਾ ਮਿਲ ਕੇ ਆਇਆ ਜੀ ਦੱਸ ਨਹੀਂ ਰਹੇ ਅੰਦਰ ਕੋਈ ਸਰ ਦੱਸੀ ਜਾਂਦੇ ਨੇ ਸੇ ਡਾਕਟਰ ਸਾਹਿਬ ਕੇ ਆਏ ਤੇ ਉਹ ਕਹਿੰਦੇ ਵੀ ਨੋਰਮਲ ਹੈ ਤੁਹਾਡਾ ਮਰੀਜ਼ ਆ ਫਿਰ ਦੇਖੋ ਜੀ ਅੱਲਾ ਜਾਣਦਾ ਵੀ ਕੀ ਬਣਨਾ ਹੈ ਵੈਸੇ ਹੁਣ ਕੀ ਚਾਹੀਦਾ ਤੁਹਾਡੇ ਸਾਹਿਬ ਨਾਲ ਕਿਉਂਕਿ ਅਸੀਂ ਜਿੰਨੇ ਪੇਸ਼ੈਂਟਸ ਤੋਂ ਪੁੱਛ ਰਹੇ ਹਾਂ ਉਹਨਾਂ ਦੇ ਫੈਮਿਲੀ ਮੈਂਬਰਸ ਤੋਂ ਪੁੱਛ ਰਹੇ ਹਾਂ ਉਹ ਕਹਿੰਦੇ ਅੰਦਰੋਂ ਕੋਈ ਖਬਰ ਨਹੀਂ ਆ ਰਹੀ ਅੱਛਾ ਸਰ ਮੈਂ ਤਾਂ ਕਹਿੰਦਾ ਵੀ ਜਿਵੇਂ ਦੇਖੋ ਸਾਡੇ ਇਹ ਦੇਸ਼ ਦੇ ਲੋਕ ਖੜੇ ਨੇ ਜਿਹੜੀ ਇਹਨਾਂ ਦੀ ਮੰਗ ਅਸਲ ਤਾਂ ਉਹ ਵੀ ਠੀਕ ਹੈ ਜੀ ਬਾਕੀ ਦੂਸਰੇ ਨੰਬਰ ਤੇ ਸਰ ਮੈਂ ਤਾਂ ਇਹੀ ਉਮੀਦ ਜਿੰਨਾ ਚਿਰ ਇਹਨਾਂ ਦੇ ਮਰੀਜ਼ ਇਹਨਾਂ ਨੂੰ ਮਿਲਦੇ ਨਹੀਂ ਸਹੀ ਹੋ ਕੇ ਨਹੀਂ ਆਉਂਦੇ ਉਹਨਾਂ ਚਿਰ ਤਾਂ ਫਿਰ ਕੀ ਯਕੀਨ ਹੈ ਜੀ ਬੜੀ ਹੈਰਾਨੀ ਹੈ ਕਿ ਇੱਕ ਤਾਂ ਸਰਕਾਰ ਕਹਿੰਦੀ ਕਿ ਸੋਸ਼ਲ ਡਿਸਟੈਂਸ ਬਣਾ ਕੇ ਰੱਖੋ ਕਾਨੂੰਨਾਂ ਦਾ ਪਾਲਣ ਕਰੋ ਦੂਜੇ ਪਾਸੇ ਇੱਥੇ ਬੈਠਣ ਦੇ ਲਈ ਵੀ ਕੋਈ ਪ੍ਰਬੰਧ ਨਹੀਂ ਹੈਗਾ ਲੋਕਾਂ ਦੇ ਲਈ ਨਹੀਂ ਹੈਗਾ ਸਰ ਪ੍ਰਬੰਧ ਸਰ ਅਸੀਂ ਤਾਂ ਇੱਥੇ ਜੀ ਭੁੰਜੇ ਪੈਂਦੇ ਹਾਂ ਗੱਲ ਸੁਣ ਲਓ ਰਾਤ ਬਾਰਿਸ਼ ਆ ਗਈ ਤੀ ਗੱਲ ਸੁਣ ਲਓ ਜੀ ਉੱਥੇ ਕੂੜੇ ਕੰਕਰ ਦੇ ਵਿੱਚ ਹੀ ਗੱਲ ਸੁਣ ਲਓ ਜੀ ਸਾਡੇ ਦੇਸ਼ ਦੇ ਲੋਕ ਵਿਚਾਰੇ ਤੜਫਦੇ ਪਏ ਸੀ ਇੱਕ ਵਾਰੀ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦੇਖ ਲਓ ਇੱਥੇ ਲੋਕੀ ਬੜੇ ਕੋਈ ਪ੍ਰਬੰਧ ਨਹੀਂ ਹੈ ਬੈਠਣ ਨੂੰ ਸਾਰੇ ਮਰੀਜ਼ ਜਿਹੜੇ ਨੇ ਇਹਨਾਂ ਦੇ ਅੰਦਰ ਦਾਖਲ ਨੇ ਅਤੇ ਇੱਥੇ ਉੱਦਾਂ ਹੀ ਇਹਨਾਂ ਨੂੰ ਬਹਿਣਾ ਪੈ ਰਿਹਾ ਰਾਤਾਂ ਵੀ ਇੱਦਾਂ ਹੀ ਕੱਟਣੀਆਂ ਪੈ ਰਹੀਆਂ ਮਾਤਾ ਜੀ ਕੀ ਨਾਮ ਹੈ ਤੁਹਾਡਾ ਅਰਵਿੰਦਰ ਕੌਰ ਸਰ ਪੇਸ਼ੈਂਟ ਆ ਤੁਹਾਡੇ ਅੰਦਰ ਜੀ ਯੈਸ ਸਰ ਮੇਰਾ ਹਸਬੈਂਡ ਇਲਾਜ ਸਹੀ ਚੱਲ ਰਿਹਾ ਹਾਲੇ ਤੱਕ ਫਿਲਹਾਲ ਸਹੀ ਆ ਹੁਣ ਦੋ ਦਿਨ ਤੋਂ ਸਾਨੂੰ ਕੋਈ ਖਾਸ ਰਿਪੋਰਟ ਨਹੀਂ ਸਰ ਆ ਰਹੀ ਕੀ ਰਹੇ ਨੇ ਅੰਦਰੋਂ ਬਸ ਇਹ ਕਹਿੰਦੇ ਨੇ ਜੀ ਮਰੀਜ਼ ਠੀਕ ਹੈ ਜੀ ਆਕਸੀਜਨ 95 ਆ ਗਈ 97 ਆ ਗਈ ਇਸ ਤੋਂ ਬਾਅਦ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ 97 ਤਾਂ ਨਾਰਮਲ ਹੋ ਜਾਂਦੀ ਫਿਰ ਹਾਂਜੀ ਸਰ ਉਹ ਆਕਸੀਜਨ ਮਤਲਬ ਉਹਨਾਂ ਦੇ ਹਰ ਟਾਈਮ ਲੱਗੀ ਹੋਈ ਆ ਅੱਜ 4 ਦਿਨ ਹੋ ਗਏ ਜੀ ਸਾਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਬਿਲਕੁਲ ਸਰ ਕੋਈ ਐਂਟਰੀ ਨਹੀਂ ਕੋਈ ਆਉਂਦੇ ਸਾਨੂੰ ਗੇਟ ਤੋਂ ਹੀ ਵਾਪਸ ਕਰ ਦਿੰਦੇ ਆ ਸਰ ਤੇ ਉਹ ਕੁਝ ਇਦਾਂ ਦਾ ਕੋਈ ਭਰੋਸਾ ਦੇ ਰਹੇ ਆ ਕਿ ਹਾਂ ਵੀ ਕੋਈ ਵੀਡੀਓ ਅੰਦਰ ਬਣਾ ਕੇ ਭੇਜ ਦਿੰਦੇ ਤੁਹਾਨੂੰ ਵੀ ਤੁਹਾਡਾ ਪੇਸ਼ੈਂਟ ਠੀਕ ਹੈਗਾ ਜਾਂ ਤੁਸੀਂ ਨਹੀਂ ਸਰ ਇਦਾਂ ਦਾ ਕੁਝ ਨਹੀਂ ਹੈ ਸਰ ਵੀ ਇੱਥੇ ਕਿੰਨਾ ਟਾਈਮ ਬੈਂਦਿਆਂ ਨੂੰ ਹੋ ਗਿਆ ਇੱਥੇ ਤੁਹਾਨੂੰ ਸਾਨੂੰ ਸਰ ਅੱਜ 4 ਦਿਨ ਹੋ ਗਏ ਜੀ ਸਵੇਰੇ ਰੋਜ਼ ਇੱਥੇ ਹੀ ਬੈਨੇ ਨਹੀਂ ਨਹੀਂ ਸਰ ਅਸੀਂ 90 ਤੋਂ ਅਸੀਂ ਸਵੇਰੇ ਆ ਜਾਂਦੇ ਆ ਸ਼ਾਮ ਨੂੰ ਰਾਤ ਨੂੰ ਮੁੜ ਜਾਂਦੇ ਜੀ ਬੈਠ ਬੂਟ ਕੇ ਇਦਾਂ ਹੀ ਕੋਈ ਬੈਠਣ ਦਾ ਪ੍ਰਬੰਧ ਨਹੀਂ ਕੋਈ ਪਾਣੀ ਦਾ ਨਹੀਂ ਕੋਈ ਟਾਇਲਟ ਵਾਸ਼ਰੂਮ ਕੁਝ ਨਹੀਂ ਹੈ ਜੀ ਬਹੁਤ ਬੁਰਾ ਹਾਲ ਹੈ ਸਰ ਬਾਈ ਤੁਸੀਂ ਵੀ ਨਾਲ ਹੀ ਹਾਂਜੀ ਹਾਂਜੀ ਤੁਹਾਡੇ ਫਾਦਰ ਨੇ ਫਾਦਰ ਸਾਹਿਬ ਇਹ ਜਿਹੜੇ ਪ੍ਰਬੰਧਾਂ ਨਹੀਂ ਹੈਗੇ ਕਿਉਂਕਿ ਆਮ ਤੌਰ ਤੇ ਸਰਕਾਰ ਕਹਿੰਦੀ ਕਿ ਪ੍ਰਬੰਧ ਪੂਰੇ ਹੋਣੇ ਚਾਹੀਦੇ ਆ ਵੀ ਸੋਸ਼ਲ ਡਿਸਟੈਂਸ ਬਣਾ ਕੇ ਰੱਖੋ ਇਹ ਕਰੋ ਉਹ ਕਰੋ ਇੱਥੇ ਤਾਂ ਨਜ਼ਰ ਨਹੀਂ ਆ ਰਿਹਾ ਕੁਝ ਬਿਲਕੁਲ ਨਹੀਂ ਜੀ ਬਿਲਕੁਲ ਲੱਗਦਾ ਕਿ ਸਰਕਾਰ ਨੂੰ ਪ੍ਰਬੰਧ ਕਰਨੇ ਚਾਹੀਦੇ ਕਰਨੇ ਚਾਹੀਦੇ ਆ ਸੀਸੀਟੀਵੀ ਕੈਮਰੇ ਜ਼ਰੂਰ ਲੱਗਣੇ ਚਾਹੀਦੇ ਸਾਡੀ ਪੁਰਜ਼ੋਰ ਮਤਲਬ ਅਪੀਲ ਹੈ ਸਰਕਾਰ ਨੂੰ ਤਾਂ ਕਿ ਸਾਨੂੰ ਪਤਾ ਲੱਗੇ ਸਾਡੇ ਪੇਸ਼ੈਂਟ ਦਾ ਸਾਨੂੰ ਜਦੋਂ ਅਸੀਂ ਬੋਲ ਨਹੀਂ ਦੇਖ ਸਕਦੇ ਸੀਸੀਟੀਵੀ ਤਾਂ ਆਪਾਂ ਦੇਖ ਕੇ ਭਰੋਸਾ ਹੋ ਜਾਂਦਾ ਸਰ ਅਸੀਂ ਇੱਥੇ ਬੈਠੇ ਤੜਫੀ ਜਾਂਦੇ ਅੰਦਰ ਤੜਫੀ ਜਾਂਦੇ ਘੱਟੋ ਘੱਟ ਕੋਈ ਸਕਰੀਨ ਲਾ ਦੇਣੀ ਚਾਹੀਦੀ ਤਾਂ ਜੋ ਆਪਣੇ ਮਰੀਜ਼ਾਂ ਨੂੰ ਦੇਖ ਸਕਣ ਕੀ ਨਾਮ ਜੀ ਤੁਹਾਡਾ ਮੇਰਾ ਨਾਮ ਰਾਜਕੁਮਾਰ ਪਾਸੀ ਹੈ ਜੀ ਰਾਜ ਜੀ ਕੌਣ ਅੰਦਰ ਮੇਰੇ ਫਾਦਰ ਸਾਹਿਬ ਹੈ ਜੀ ਫਾਦਰ ਸਾਹਿਬ ਹਾਂਜੀ ਕੋਈ ਰਿਪੋਰਟ ਅੰਦਰੋਂ ਆਈ ਹੋਵੇ ਅੰਦਰੋਂ ਰਿਪੋਰਟ ਤਾਂ ਨਹੀਂ ਆਂਦੀ ਜੀ ਉਹ ਆਪ ਫੋਨ ਕਰਦੇ ਆ ਕੱਲ ਉਹਨਾਂ ਦਾ ਆਪਣਾ ਡਾਈਪਰ ਚੇਂਜ ਹੋਣਾ ਸੀ ਜੀ ਉਹਨਾਂ ਦੀ ਹੈ ਆਪਣਾ 82 ਸਾਲ ਦੀ ਏਜ ਇੰਟਰਨੈਸ਼ਨਲ ਪਲੇਅਰ ਹੈ ਜੀ ਉਹ ਤੇ ਉਹਨਾਂ ਦਾ ਡਾਈਪਰ ਚੇਂਜ ਹੋਣਾ ਸੀ ਆਪਣਾ 1:30 ਵਜੇ ਤੱਕ ਆ ਉਹਨਾਂ ਨੇ ਕਿਹਾ ਰਾਤ ਨੂੰ 9:30 ਵਜੇ ਤੱਕ ਡਾਈਪਰ ਨਹੀਂ ਉਹਨਾਂ ਦਾ ਚੇਂਜ ਹੋਇਆ ਉੱਪਰ DC ਸਾਹਿਬ ਨੂੰ ਵੀ ਕਹਿ ਕੇ ਦੇਖ ਲਿਆ SMO ਨੂੰ ਵੀ ਕਹਿ ਕੇ ਦੇਖ ਲਿਆ ਕਿਸੇ ਨੇ ਨਹੀਂ ਸੁਣੀ ਜੀ ਅਜੇ ਤੱਕ ਬੜੀ ਹੈਰਾਨੀ ਦੀ ਗੱਲ ਹੈ ਸਰਕਾਰੀ ਹਸਪਤਾਲ ਅਕਸਰ ਮੰਨਿਆ ਜਾਂਦਾ ਕਿ ਸਰਕਾਰ ਵੱਲੋਂ ਲੋਕਾਂ ਦੀ ਸਹੂਲਤ ਲਈ ਬਣਾਏ ਜਾਂਦੇ ਨੇ ਤੇ ਉੱਥੇ ਲੋਕਾਂ ਦੀ ਸਹੂਲਤ ਲਈ ਕੰਮ ਕੀਤੇ ਜਾਂਦੇ ਪਰ ਲੱਗਦਾ ਤੁਹਾਨੂੰ ਸਹੂਲਤ ਮਿਲ ਉਰੇ ਕਿਹੜੀ ਸਹੂਲਤ ਹੈ ਜੀ ਆਹ ਦੇਖੋ ਖੜੀ ਹੈ ਪਬਲਿਕ ਵਿਚਾਰੀ ਸਵੇਰ ਤੋਂ ਆ ਕੇ ਆਉਣੀ ਤੁਹਾਡੇ ਸਾਹਮਣੇ ਕਹਿ ਰਿਹਾ ਕੋਈ ਟਾਇਲਟ ਦਾ ਇੰਤਜ਼ਾਮ ਨਹੀਂ ਕੋਈ ਕੁਛ ਨਹੀਂ ਇੱਥੇ ਆਉਂਦੇ ਆ ਕੋਈ ਜਿਹੜੇ ਅੱਜ ਕੱਲ੍ਹ ਚੱਲੇ ਉਹ ਕਿਹੜੇ ਆ ਧੰਨ ਧੰਨ ਸਤਿਗੁਰੂ ਆਪ ਵਾਲੇ ਉਹ ਆਪ ਆਏ ਕੱਲ੍ਹ ਆ ਕੇ ਸਿਰਫ ਕਿਹਨਾਂ ਨੂੰ ਦੇ ਕੇ ਗਏ ਇਹਨਾਂ ਮੁਲਾਜ਼ਮਾਂ ਨੂੰ ਦੇ ਕੇ ਗਏ ਆ ਆ ਜਿਹੜੇ ਬਾਹਰ ਖੜੇ ਆ ਭੁੱਖੇ ਤੇ ਆਏ ਇਹਨਾਂ ਨੂੰ ਕੌਣ ਕਰੂਗਾ ਯਾਨੀ ਕਿ ਕੋਈ ਪ੍ਰਬੰਧ ਨਹੀਂ ਹੈਗੇ ਕੋਈ ਪ੍ਰਬੰਧ ਨਹੀਂ ਹੈ ਜੀ ਇਹ ਸਰਕਾਰਾਂ ਦੇ ਝੂਠੇ ਦਾਅਵੇ ਆ ਇਹ ਤਾਂ ਬਸ ਆਪਣੀਆਂ ਵੋਟਾਂ ਦੇ ਚੱਕਰ 'ਚ ਫਿਰਦੇ ਆ ਇੱਕ ਦਿਨ ਮੇਅਰ ਆਇਆ ਸੀ ਸਾਰੇ ਉਰੇ ਤੁਰੇ ਫਿਰਦੇ ਸੀ ਉਹ ਕਿਹੜਾ ਬਲਬੀਰ ਸਿੰਘ ਸਿੱਧੂ ਜਿਹੜਾ ਇਹਨਾਂ ਦਾ ਮੰਤਰੀ ਹੈ ਉਹ ਵੀ ਤੁਰਿਆ ਫਿਰਦਾ ਸੀ ਇੱਥੇ ਜੀ ਕੁਛ ਨਹੀਂ ਹੈ ਜੀ ਇਹਨਾਂ 'ਤੇ ਤਾਂ ਇਹ ਪ੍ਰਬੰਧ ਨੇ ਇਸ ਵਕਤ ਇਹ ਲੋਕ ਤੁਸੀਂ ਦੇਖ ਸਕਦੇ ਹੋ
वह भी तुसी देख लिया किहो जिहे हालात ने। तो सीधे तौर पर लोग कह रहे हैं कि जिहड़े लोग बाहर अपने मरीजा नूं मिलन आ रहे ने उन्हां दे लई कोई प्रबंध नहीं। एक वड्डी गल कही है मरीजा ने कि सानू अंदर कैमरे लगे होने चाहिए, साढ़े इधर बाहर टीवी स्क्रीन लगी होनी चाहिए ता जो असी अपने मरीजा देख सकी कि उन्होंने नाल किहो जिहा वतीरा हो रहा। साफ तौर पर कह रहे हैं कि वतीरा चंगा नहीं हो रहा, पानी नहीं पूछा जा रहा, खाण पीन का समान नहीं पूछा जा रहा। तो बहुत सवाल इतने खड़े लगातार हो रहे हैं। कैमरामैन कहूँगा कि इधर की तस्वीर असं देखते चलीए तो दूजे पास भी जोड़े लोग ने तुरते तुरते वह भी तुम दिखाने की कोशिश करा कि उधरले पास भी एक आरजी तौर पर प्रबंध किए ने। इत की होया जी? साडे पापा नूं कुछ नहीं सीगा, मेरे पापा बिल्कुल ठीक सीगे, सिर्फ साह दी प्रॉब्लम सीगी उन्हां नूं, सिर्फ साह दी प्रॉब्लम सीगी। असीं कहे ऑक्सीजन लगे, ऑक्सीजन लगे, असीं चंगा वेला छड्ड के गए आ। हुण की कहिंदे? कहिंदे 7 बजे डेड बॉडी होगी, डेड हो गए तां ऑक्सीजन विच। हुण रात नूं कल हरी शाम नूं छड्ड के गए, रात नूं कहिंदे डेड हो गए। एवें मारणगे टीके ला ला के, इक हत्थ नहीं मरदे। ਤੁਹਾਨੂੰ ਪਹਿਲਾਂ ਕੀ ਕਿਹਾ ਸੀ? ਠੀਕ ਸੀਗੇ? ਪਹਿਲਾਂ ਬਿਲਕੁਲ ਠੀਕ ਸੀਗੇ, ਕਹਿੰਦੇ ਕੁਛ ਨਹੀਂ ਹੈਗਾ, ਤੁਹਾਡੇ ਪੇਸ਼ੈਂਟ ਹੋਰ ਵੀ ਇਹੋ ਜਿਹੇ ਬੁਰੇ ਆ ਰਹੇ ਨੇ, ਠੀਕ ਹੋਏਗਾ, ਉਹ ਵੀ ਹੋ ਰਹੇ ਨੇ, ਤੁਹਾਡਾ ਪੇਸ਼ੈਂਟ ਠੀਕ ਹੈ, ਤੁਹਾਡਾ ਜਿਵੇਂ ਜਾ ਰਿਹਾ ਨਾ ਐਵੇਂ ਆਊਗਾ। ਇਹ ਨਹੀਂ ਤੁਸੀਂ ਮੋੜਦਾ ਕਰਕੇ ਗੱਠੜ ਬਣਾ ਕੇ ਭੇਜਣਗੇ। ਕਦੋਂ ਪੇਸ਼ੈਂਟ ਨੂੰ ਲੈ ਕੇ ਕਦੋਂ ਆਏ ਸੀ? ਅਸੀਂ ਕੱਲ ਹੀ ਲੈ ਕੇ ਆਏ ਆ ਵੀਰ, ਤੇ ਸ਼ਾਮੀ ਲੈ ਕੇ ਆਏ ਆ, ਰਾਤ ਸ਼ਾਮ ਕੱਲ ਸ਼ਾਮ ਨੂੰ ਕਹਿੰਦੇ ਡੈਡ ਹੋ ਗਏ ਉਹ। ਤੁਹਾਨੂੰ ਕੀ ਲੱਗਦਾ ਪ੍ਰਬੰਧ ਨਹੀਂ ਅੰਦਰ ਵਧੀਆ ਜਾਂ ਇਲਾਜ ਨਹੀਂ ਹੈਗਾ? ਟੀਕੇ ਲਾ ਲਾ ਮਾਰਦੇ ਨੇ, ਹਸਪਤਾਲ 'ਚ ਕੁਛ ਨਹੀਂ ਹੈਗਾ ਇੱਥੇ। ਇਹ ਤਾਂ ਸਾਨੂੰ ਮਜਬੂਰੀ ਪੈ ਗਈ, ਹੋਰ ਹਸਪਤਾਲ ਵਿੱਚ ਸਾਨੂੰ ਬੈੱਡ ਨਹੀਂ ਮਿਲੇ, ਅਸੀਂ ਇੱਥੇ ਲੈ ਕੇ ਆਏ। ਸਾਨੂੰ ਡਾਕਟਰ ਨੇ ਕਿਹਾ ਵੀ ਉੱਥੇ ਲੈ ਜਾਓ, ਜਿਹੜਾ ਪੰਪ ਦੀ ਇਹਨਾਂ ਨੂੰ ਲੋੜ ਹੈ ਇੱਥੇ ਮਿਲਣਗੇ। ਆਕਸੀਜਨ ਵਗੈਰਾ? ਆਕਸੀਜਨ ਵਗੈਰਾ ਹੀ ਲੱਗਣੀ ਸੀ, ਹੋਰ ਕੁਛ ਨਹੀਂ ਲੱਗਣਾ ਸੀਗਾ ਉਹਨਾਂ ਨੂੰ, ਆਕਸੀਜਨ ਲੱਗਣੀ ਸੀਗੀ। ਉਹੀ ਇਹਨਾਂ ਨੇ ਟੀਕਾ ਲਾ ਕੇ ਮਾਰਤਾ ਰਾਤ। ਤਾਂ ਇਹ ਹਾਲਾਤ ਨੇ ਇਸ ਵਕਤ, ਲੋਕਾਂ ਦੇ ਵਿੱਚ ਭਰੋਸਾ ਜਿਹੜਾ ਉਹ ਨਹੀਂ ਬਣ ਰਿਹਾ। ਅਤੇ ਅਸੀਂ ਜਿੱਦਾਂ ਗੱਲ ਕਰ ਰਹੇ ਸੀ, ਇਸ ਵਕਤ ਤੁਸੀਂ ਦੇਖੋ ਤਸਵੀਰਾਂ, ਇੱਥੇ ਦਾ ਆਲਮ ਕੀ ਹੈਗਾ। ਲੋਕਾਂ ਦੇ ਵਿੱਚ ਸਰਕਾਰ ਨੂੰ ਜੋ ਭਰੋਸਾ ਬਣਾਉਣਾ ਚਾਹੀਦਾ ਉਹ ਭਰੋਸਾ ਕਿਤੇ ਨਾ ਕਿਤੇ ਨਜ਼ਰ ਨਹੀਂ ਆ ਰਿਹਾ ਲੋਕਾਂ ਦੇ ਵਿੱਚ। ਤਮਾਮ ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਲਓ ਕਿ ਇਹੋ ਜਿਹੇ ਹਾਲਾਤ ਨੇ ਇਸ ਵਕਤ। ਇੱਧਰਲੇ ਪਾਸੇ ਵੀ ਆਰਜ਼ੀ ਤੌਰ 'ਤੇ ਲੋਕਾਂ ਦੇ ਲਈ ਬੈਠਣ ਦੇ ਲਈ ਥਾਂ ਬਣਾਇਆ ਹੋਇਆ, ਲੋਕਾਂ ਦੀ ਮੌਤ ਹੋ ਰਹੀ ਹੈ। ਲੋਕ ਸਾਫ਼ ਤੌਰ 'ਤੇ ਕਹਿ ਰਹੇ ਨੇ ਕਿ ਸਾਡੇ ਮਰੀਜ਼ਾਂ ਨੂੰ ਟੀਕੇ ਲਾ ਕੇ ਮਾਰਿਆ ਜਾ ਰਿਹਾ। ਤਾਂ ਇਹ ਬੇਭਰੋਸਗੀ ਕਿਉਂ ਹੈਗੀ? ਸਰਕਾਰ ਨੂੰ ਇਸ ਦਾ ਜਵਾਬ ਜ਼ਰੂਰ ਦੇਣਾ ਚਾਹੀਦਾ। ਅਤੇ ਲੋਕ ਇਸ ਤਰੀਕੇ ਨਾਲ ਰਜਿੰਦਰਾ ਹਸਪਤਾਲ ਦੇ ਵਿੱਚ ਆਪਣਾ ਸਮਾਂ ਕੱਟਣ ਦੇ ਲਈ ਮਜਬੂਰ ਹੋਏ ਨੇ। ਜਿਹੜੇ ਮਰੀਜ਼ਾਂ ਦੇ ਪੇਸ਼ੈਂਟ ਨੇ ਇਸ ਤਰੀਕੇ ਨਾਲ ਉਹਨਾਂ ਨੂੰ ਰਾਤਾਂ ਕੱਟਣ ਦੇ ਲਈ ਥੱਲੇ ਹੀ ਤੁਸੀਂ ਦੇਖ ਸਕਦੇ ਹੋ ਦਰੀਆਂ ਵਿਛਾਈਆਂ ਹੋਈਆਂ ਨੇ। ਇਸ ਤਰੀਕੇ ਨਾਲ ਉਹਨਾਂ ਨੂੰ ਆਪਣੀਆਂ ਰਾਤਾਂ ਕੱਟਣ ਦੇ ਲਈ ਮਜਬੂਰ ਹੋਣਾ ਪੈ ਰਿਹਾ। ਅਤੇ ਇਹਨਾਂ ਲੋਕਾਂ ਦੇ ਹਾਲਾਤ ਕੀ ਨੇ ਉਹ ਵੀ ਜਾਣਦੇ ਹਾਂ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੇ ਨਾਲ ਕੌਣ ਆਇਆ ਹੈਗਾ, ਕੌਣ ਮਰੀਜ਼ ਹੈਗਾ ਇਹਨਾਂ ਦਾ। ਬਾਈ ਜੀ, ਕੀ ਨਾਮ ਆ ਤੁਹਾਡਾ ਜੀ? ਅਸ਼ਵਨੀ। ਕਹਾਂ ਸੇ ਆਏ ਹੋ ਆਪ? ਨੂਰਪੁਰ ਬੇਦੀ ਦੇ। ਪੇਸ਼ੈਂਟ ਹੈ ਆਪਕਾ ਅੰਦਰ? ਕਿੰਨਾ ਸਮਾਂ ਹੋ ਗਿਆ ਅੰਦਰ? तीन दिन हो गए। तीन दिन हो गए तो आप यही रात काट रहे हो दिन रात? हाँ जी। तो आप कैसे देखते हो जो प्रबंध जो किए गए हैं सर? फोन करते हैं हम, हमारा फोन नहीं मिलता ही ऊपर आके। फोन करते हैं, फोन मिलता नहीं, फोन मिलता नहीं ऊपर, कोई गलबात नहीं हो रही पेशेंट से? तीन बजे फोन आया था जी, आज किसी के फोन पर बात हुई थी। जो आप प्रबंध किए गए इन्हें कैसे देख रहे हो? बस आप पिच साफ सफाई करी दी है। आप ही किए हुए प्रबंध? आप सफाई सफाई आप करी दी है जी। इस वक्त साढ़े नाल आई एस ऑफिसर सुरवीर मलिक ने उन्होंने गलबात करके पटियाला के हाल जानने की कोशिश कर रही है, क्योंकि लोगों के एक बेभरोसगी हैगी, उस बेभरोसगी भरोसे के किमें बदलना इन ऑफिसर्स के हाथ के हों। मैम, सब तो पहले तो पटियाला के हालात तुहानूं नज़दीक तो तुसीं देख रहे होने, लोगों के एक बेभरोसगी हैगी है, भरोसा किमें क्रिएट किया जा सकता, क्योंकि उन्होंने डर बहुत हैगा इस बीमारी लैके, कोरोना की बीमारी लैके। तो की अपने वालों तुम कदम चुक रहे हो तो लोगों के भरोसा बनया रहे, तो इस बीमारी के उन्होंने अंदर एक पैनिक क्रिएट ना हो? कोविड हुन आए हुए करीब एक साल हो गया है, लाजमी है कि जब भी कोई नवी बीमारी होंगी है जिदी कोई ट्रीटमेंट नहीं हले साइंटिफिक कम्यूनिटी वालों आई है तो एक लोगों वालों पैनिक रहा है। शुरू शुरू असी देखिया लोग कोविड के उत्ते भरोसा ही नहीं करते सन कि इस तरह की कोई बीमारी भी है। हुन धीरे धीरे असी देखिया लोगों का भरोसा वध्या है, डिजीज़ है उन्होंने एक्नोलेज किया है, उन्होंने वैक्सीनेशनस करवाइया है, कुछ कुछ टाइम तो बहुत लोग साढ़े को हॉस्पिटल के आए हैं, ठीक भी होके गए हैं, कुछ नहीं भी हो पाए सन। सो असी लोगों को बार बार यही कहते हैं कि तुसी अपने जिहड़े हैगे कोई सिम्पटम्स आते हैं तो जल्दी टैसट कराओ, एंड जे तुहानू कोई हाइपोक्सिया हुंदा है तो जिन्नी जल्दी हो सके हॉस्पिटल भर्ती हो तो यदि ट्रीटमेंट करो।
ਜਿਹੜੇ ਪੇਸ਼ੈਂਟਸ ਤੇ ਨਾਲ ਦੇ ਰਿਸ਼ਤੇਦਾਰ ਆਉਂਦੇ ਨੇ ਉਹਨਾਂ ਦੇ ਮਨਾਂ ਦੇ ਵਿੱਚ ਸਵਾਲ ਨੇ ਕਿ ਅੰਦਰ ਕਿਹੋ ਜਿਹਾ ਟ੍ਰੀਟਮੈਂਟ ਹੋ ਰਿਹਾ, ਕਿ ਸਾਨੂੰ ਉਸਦੇ ਬਾਰੇ ਕੋਈ ਜਾਣਕਾਰੀ ਮਿਲ ਸਕਦੀ ਹੈ, ਕਿ ਵੀਡੀਓ ਕੈਮਰਾਸ ਲੱਗ ਸਕਦੇ ਨੇ ਤਾਂ ਜੋ ਉਹਨਾਂ ਦੇ ਅੰਦਰ ਇੱਕ ਜਿਹੜਾ ਡਰ ਹੈਗਾ, ਕਿਉਂਕਿ ਅਫਵਾਹਾਂ ਬਹੁਤ ਫੈਲ ਰਹੀਆਂ ਨੇ, ਅਫਵਾਹਾਂ ਦੇ ਵਿੱਚ ਸਾਫ਼ ਤੌਰ 'ਤੇ ਕਿਹਾ ਜਾ ਰਿਹਾ ਕਿ ਉਹਨਾਂ ਦੇ ਨਾਲ ਅੰਦਰ ਵਤੀਰਾ ਸਹੀ ਨਹੀਂ ਹੋ ਰਿਹਾ, ਟ੍ਰੀਟਮੈਂਟ ਸਹੀ ਨਹੀਂ ਹੋ ਰਿਹਾ, ਜਾਂ ਉਹਨਾਂ ਦੇ ਬੋਡੀ ਦੇ ਪਾਰਟ ਕੱਢੇ ਜਾ ਰਹੇ ਨੇ, ਇੱਦਾਂ ਦੀਆਂ ਬੜੀਆਂ ਅਫਵਾਹਾਂ ਨੇ, ਤਾਂ ਉਸ ਉਹਨਾਂ ਅਫਵਾਹਾਂ ਦਾ ਕੋਈ ਹੱਲ ਕੱਢ ਰਹੇ ਹੋ? Definitely ji, assi pichli var vi there was a very systemic drive on the part of the government to assure ਲੋਕਾਂ ਨੂੰ ਇੱਕ ਅਸ਼ੋਰੈਂਸ ਦੇਣ ਵਾਸਤੇ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈ। ਲੋਕਾਂ ਦੇ ਮਨ 'ਚ ਇਹ ਅੰਦੇਸ਼ੇ ਹੋਣੇ ਸੁਭਾਵਿਕ ਨੇ, ਬਿਕੋਜ਼ ਨੋਰਮਲ ਕੋਈ ਡਿਜ਼ੀਜ਼ ਹੁੰਦੀ ਹੈ ਅਤੇ ਉਹ ਆਪਣੇ ਰਿਸ਼ਤੇਦਾਰ ਉਹਨਾਂ ਨੂੰ ਵਿਜ਼ਿਟਿੰਗ ਆਵਰਸ ਦੇ ਵਿੱਚ ਮਿਲ ਸਕਦੇ ਹਨ, ਲੇਕਿਨ ਇਹ ਡਿਜ਼ੀਜ਼ ਇਤਨੀ ਇਨਫੈਕਸ਼ੀਅਸ ਹੈ ਔਰ ਇਤਨੀ ਤੇਜ਼ੀ ਨਾਲ ਫੈਲਦੀ ਹੈ ਕਿ ਅਸੀਂ ਇਨਫੈਕਸ਼ਨ ਪ੍ਰੀਵੈਂਸ਼ਨ ਐਂਡ ਕੰਟਰੋਲ ਵਾਸਤੇ ਲੋਕਾਂ ਨੂੰ ਅੰਦਰ ਵਿਜ਼ਿਟ ਕਰਨ ਨਹੀਂ ਦੇ ਸਕਦੇ ਹੈਗੇ ਹੈ। ਜਿੱਥੇ ਤੱਕ ਕੈਮਰੇਜ਼ ਦੀ ਗੱਲ ਹੈ, ਕੈਮਰੇ CCTV ਕੈਮਰੇ ਵਾਰਡਸ ਦੇ ਵਿੱਚ ਲੱਗੇ ਹੋਏ ਨੇ, ਜੋ ਕਿ ਸਾਡਾ ਸਟਾਫ ਸਾਡੇ ਡਾਕਟਰਸ 24 ਘੰਟੇ ਮੋਨੀਟਰ ਕਰਦੇ ਨੇ, ਲੇਕਿਨ ਫੋਰ ਪੇਸ਼ੈਂਟ ਕੌਨਫੀਡੈਂਸ਼ੈਲਿਟੀ ਰੀਜ਼ਨਸ ਅੱਜ ਕੋਈ ਵੀ ਐਸਾ ਹੋਸਪਿਟਲ ਨਹੀਂ ਹੈ ਜੋ ਉਹਨੂੰ ਬਾਹਰ ਡਿਸਪਲੇ ਕਰ ਰਿਹਾ ਹੋਵੇ। ਦੈਟ ਸੈਟ ਸਾਡਾ ਇੱਕ 24 ਘੰਟੇ ਕੰਟਰੋਲ ਰੂਮ ਚੱਲਦਾ ਹੈ, ਜਿਹੜੇ ਪੇਸ਼ੈਂਟਸ ਥੋੜ੍ਹੇ ਮੋਡਰੇਟ ਨੇ ਉਹ ਆਪ ਹੀ ਆਪਣੇ ਫੋਨ 'ਤੇ ਆਪਣੇ ਰਿਲੇਟਿਵਸ ਨਾਲ ਗੱਲ ਕਰ ਸਕਦੇ ਨੇ। ਜਿਹੜੇ ਸੀਰੀਅਸ ਨੇ ਜਾਂ ਹਾਈ ਲੈਵਲਸ ਆਫ ਆਕਸੀਜਨ ਸਪੋਰਟ 'ਤੇ ਹੈਗੇ ਆ, ਉਹ ਆਕਸੀਜਨ ਮਾਸਕ ਲਾ ਕੇ ਗੱਲ ਕਰਨਾ ਉਹਨਾਂ ਵਾਸਤੇ ਦਿੱਕਤ ਹੈ, ਕਿਉਂਕਿ ਉਹਨਾਂ ਦੀ ਸੈਚੂਰੇਸ਼ਨ ਘੱਟ ਜਾਂਦੀ ਹੈ। ਕਿਤੇ ਜਿੱਥੇ ਜਿੱਥੇ ਸਾਡੀ ਰਿਕੁਐਸਟ ਆਉਂਦੀਆਂ ਹੈਗੀਆਂ, ਅਸੀਂ ਵੀਡੀਓ ਕਾਲਸ ਵੀ ਕਰਾਉਂਦੇ ਹੈਗੇ ਹਾਂ, ਕੰਟਰੋਲ ਰੂਮ ਰਾਹੀਂ ਉਹਨਾਂ ਨੂੰ ਦਿਨ ਦੇ ਵਾਈਟਲਸ ਦਾ ਸਟੇਟਸ ਵੀ ਦੱਸਦੇ ਹੈਗੇ ਹੈ। ਇਹ ਜ਼ਰੂਰ ਸੁਭਾਵਿਕ ਹੈ ਕਿ ਆਪਣੀ ਅੱਖਾਂ ਨਾਲ ਜੋ ਨਹੀਂ ਦੇਖ ਸਕਦਾ ਉਹਨਾਂ ਨੂੰ ਇੱਕ ਪੈਨਿਕ ਹੁੰਦਾ ਹੈ। ਟਾਈਮ ਟੂ ਟਾਈਮ ਅਸੀਂ ਉਹਨਾਂ ਦੀ ਇੱਕ ਸਾਈਕੋਲੋਜੀਕਲ ਜਿਹੜੀ ਕਾਊਂਸਲਿੰਗ ਹੈ ਰਿਲੇਟਿਵਸ ਅਤੇ ਪੇਸ਼ੈਂਟ ਦੋਨਾਂ ਦੀ ਕਰਾਉਂਦੇ ਹਾਂ। ਇੱਕ ਬੜੀ ਅਹਿਮ ਚੀਜ਼ ਹੈ ਕਿ ਸਰਕਾਰੀ ਤੌਰ 'ਤੇ ਜਦੋਂ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਇੱਕ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਵੀ ਚੀਜ਼ ਹੈਗੀ ਹੈ ਕਿ ਕਿਤੇ ਨਾ ਕਿਤੇ ਸਟਾਫ ਦੀ ਘਾਟ ਵੀ ਇੱਕ ਵੱਡੀ ਦਿੱਕਤ ਬਣ ਰਹੀ ਹੈ, ਕਿ ਉਸ ਦਿੱਕਤ ਨੂੰ ਤੁਸੀਂ ਗਵਰਨਮੈਂਟ ਨਾਲ ਡਿਸਕਸ ਕਰ ਰਹੇ ਹੋ ਕਿ ਸਟਾਫ ਘੱਟ ਹੈਗਾ, ਪੇਸ਼ੈਂਟ ਜ਼ਿਆਦਾ ਆ ਰਹੇ ਨੇ, ਤਾਂ ਇਸ ਚੀਜ਼ ਨੂੰ ਵੀ ਇਸ ਵੇਲੇ ਟੈਕਲ ਕਰਨਾ ਚਾਹੀਦਾ, ਜ਼ਰੂਰਤ ਹੈਗੀ ਇਸ ਸਮੇਂ ਦੀ, ਕਿਉਂਕਿ ਜੇ 300 ਪੇਸ਼ੈਂਟ ਆ ਰਹੇ ਤਾਂ ਪਤਾ ਲੱਗ ਰਿਹਾ ਕਿ ਨਰਸਿਸ ਸਿਰਫ 60 ਨੇ, ਤਾਂ ਉਸ ਹਿਸਾਬ ਨਾਲ ਅਰੇਂਜਮੈਂਟਸ ਕਰਨੇ ਬੜੇ ਮੁਸ਼ਕਲ ਹੋ ਜਾਂਦੇ ਨੇ, ਪੈਨਿਕ ਉਹਨਾਂ ਦੇ ਉੱਪਰ ਬਰਡਨ ਵੱਧ ਜਾਂਦਾ। ਨਹੀਂ, ਐਸਾ ਨਹੀਂ ਹੈ ਜੀ, ਬਿਕੋਜ਼ ਗਵਰਨਮੈਂਟ ਨੇ ਸਾਨੂੰ ਆਊਟਸੋਰਸਿੰਗ ਐਂਡ ਕੰਟਰੈਕਚੁਅਲ ਤੌਰ 'ਤੇ ਵਾਰਡ ਅਟੈਂਡੈਂਟਸ ਅਤੇ ਹੋਰ ਨਰਸਿਸ ਲੈਣ ਦੀ ਪ੍ਰਵਾਨਗੀ ਦਿੱਤੀ ਹੋਈ ਹੈ ਅਤੇ ਉਹਨਾਂ ਦੀ ਭਰਤੀਆਂ ਕੀਤੀਆਂ ਗਈਆਂ ਹੈਗੀਆਂ। ਕਿਸੇ ਵੀ ਨੋਰਮਲ ਰੂਟੀਨ ਦੇ ਵਿੱਚ ਜਿਵੇਂ ਅਸੀਂ ਦੇਖੀਏ ਡਾਕਟਰਸ ਦੇ ਰਾਊਂਡਸ ਵੰਸ ਜਾਂ ਟਵਾਈਸ ਹੁੰਦੇ ਹੈ, ਇੱਥੇ 3 ਸ਼ਿਫਟਾਂ ਦੇ ਵਿੱਚ ਘੱਟੋ ਘੱਟ 2 ਵਾਰ ਐਟਲੀਸਟ ਡਾਕਟਰ ਸਾਰੇ ਪੇਸ਼ੈਂਟਸ ਨਾਲ ਮਿਲਦੇ ਹੈਗੇ ਹੈ। ਸੋ ਮੱਚ ਮੋਰ ਰਾਊਂਡਸ ਐਜ਼ ਨੋਰਮਲ ਆਰ ਹੈਪਨਿੰਗ ਇਨ ਦਿਸ ਹੋਸਪਿਟਲ। ਪੈਨਿਕ ਸਿਰਫ ਇਸ ਲਈ ਹੈ ਕਿਉਂਕਿ ਉਹ ਦੇਖ ਨਹੀਂ ਪਾਉਂਦੇ ਰਿਸ਼ਤੇਦਾਰ ਉਹਨਾਂ ਨੂੰ। ਬਹੁਤ ਸਾਰੇ ਐਸੇ ਪੇਸ਼ੈਂਟਸ ਇੱਥੋਂ ਗਏ ਨੇ ਜੋ ਰਾਜਿੰਦਰਾ ਹੋਸਪਿਟਲ ਦੇ ਵਿੱਚ ਹੋਇਆ ਇਲਾਜ ਅਤੇ ਉਹਨਾਂ ਦੀ ਇੱਥੇ ਜਿਹੜੇ ਪ੍ਰਸ਼ਾਸਨਿਕ ਪ੍ਰਬੰਧ ਹੈ ਜਿਵੇਂ ਕਿ ਖਾਣਾ ਪੀਣਾ ਐਂਡ ਅਦਰ ਨਰਸਿੰਗ ਡਿਊਟੀਜ਼ ਬਾਰੇ ਬਹੁਤ ਪੋਜ਼ਿਟਿਵ ਸਟੋਰੀਜ਼ ਵੀ ਦੇ ਰਹੇ ਹੈ। ਅਸੀਂ ਆਸ ਕਰਦੇ ਹਾਂ ਮੀਡੀਆ ਨੂੰ ਕਿ ਇੱਕ ਰਿਸਪੋਂਸੀਬਲ ਯੂ ਨੋ ਫੋਰਥ ਸਟੇਟ ਦੀ ਤਰ੍ਹਾਂ ਉਹਨਾਂ ਨੂੰ ਵੀ ਹਾਈਲਾਈਟ ਕਰੇ ਤਾਂ ਕਿ ਲੋਕਾਂ ਨੂੰ ਇੱਕ ਪੈਨਿਕ ਕ੍ਰੀਏਟ ਨਾ ਹੋਵੇ ਅਤੇ ਉਹ ਪਬਲਿਕ ਹੈਲਥ ਦੇ ਦੇਖਦੇ ਹੋਏ ਹੋਸਪਿਟਲ ਆਉਣ ਤੋਂ ਗੁਰੇਜ਼ ਨਾ ਕਰਨ। ਬੜਾ ਅਹਿਮ ਸਵਾਲ ਹੈ ਕਿ ਪਟਿਆਲਾ ਦੇ ਵਿੱਚ ਜਦੋਂ ਅਸੀਂ ਖਾਸ ਕਰਕੇ ਗੱਲ ਕਰਦੇ ਹਾਂ, ਮਲਟੀ ਸਪੈਸ਼ਲਿਸਟ ਬਿਲਡਿੰਗ ਜਿਹੜੀ ਆ ਉਹ ਤਿਆਰ ਹੈਗੀ ਬਣ ਕੇ, ਪਰ ਉਹਦੇ ਵਿੱਚ ਕਹਿੰਦੇ ਨੇ ਕਿ ਸਿਰਫ 2 ਸੈਕਸ਼ਨ ਚੱਲ ਰਹੇ ਨੇ, ਬਾਕੀ ਸਟਾਫ ਦੀ ਕਮੀ ਕਰਕੇ ਹਲੇ ਪੂਰਾ ਉਹ ਹੋਸਪਿਟਲ ਐਕਟੀਵਿਟੀ ਉੱਥੇ ਨਹੀਂ ਹੋ ਰਹੀ, ਤਾਂ ਉਹਨੂੰ ਵੀ ਧਿਆਨ ਦੇ ਵਿੱਚ ਰੱਖਿਆ ਜਾ ਰਿਹਾ ਕਿ ਉਹਨੂੰ ਵੀ ਪੂਰਾ ਐਕਟੀਵੇਟ ਕੀਤਾ ਜਾ ਰਿਹਾ? ਰਾਈਟ ਨਾਓ ਦਾ ਮਲਟੀ ਸਪੈਸ਼ਲਿਟੀ ਹੋਸਪਿਟਲ ਹੈਜ਼ ਬੀਨ ਈਅਰਮਾਰਕਡ ਫੋਰ ਕੋਵਿਡ ਫੈਸਿਲਿਟੀ, ਬਿਕੋਜ਼ ਅਸੀਂ ਜਾਣਦੇ ਹਾਂ ਕਿ ਇਸ ਸਰਜ ਦੇ ਵਿੱਚ ਪੇਸ਼ੈਂਟ ਲੋਡ ਔਰ ਸੀਰੀਅਸ ਪੇਸ਼ੈਂਟ ਲੋਡ ਬਹੁਤ ਜ਼ਿਆਦਾ ਵੱਧ ਗਿਆ। ਸੋ for the foreseeable future that building has been reserved for covid patients ji. last wal ma'am ke jis tarike naal kuch patients de attendants jehde aa rahe ne oh saaf taur te kehnde ne ki sada patient changa bhala andar gaya si dead body ban ke bahar aaya, ta eh sawal bahut dukhdai hega ohna de layi, ta idda di condition kyon hai ki death rate ekdam kyon vadh reha hega ਜਾਂ ਇਹ ਜਿਹੜੀਆਂ ਮੌਤਾਂ ਹੋ ਰਹੀਆਂ ਨੇ ਇਹਦਾ ਮੇਜਰ ਕਾਰਨ ਕੀ ਸਮਝ ਆ ਰਿਹਾ? ਮੈਂ ਦੱਸਦੀ ਹਾਂ ਜੀ, ਇੱਥੇ ਜੇ ਆਪਾਂ ਓਵਰਆਲ ਇੱਕ ਕੰਟਰੀ ਲੈਵਲ 'ਤੇ ਦੇਖੀਏ ਡੈਥ ਰੇਟ ਇਜ਼ ਪ੍ਰੀਟੀ ਮੱਚ ਦ ਸੇਮ, ਕਿਉਂਕਿ ਰਾਜਿੰਦਰਾ ਇੱਕ ਟਰਸ਼ਰੀ ਹੋਸਪਿਟਲ ਹੈ। ਸਾਡੇ ਕੋਲ ਜਿੰਨੇ ਹੋਮ ਆਈਸੋਲੇਟਡ ਜਿਹੜੇ ਮਾਈਲਡ ਸਿਮਟਮਸ ਵਾਲੇ ਕੇਸਿਸ ਹੈ ਉਹ ਨਹੀਂ ਆਉਂਦੇ, ਸਾਡੇ ਕੋਲ ਮੈਜੋਰਿਟੀ ਵੈਰੀ ਵੈਰੀ ਸੀਰੀਅਸ ਪੇਸ਼ੈਂਟਸ ਹੀ ਆਉਂਦੇ ਨੇ। ਅਤੇ ਪਿਛਲੀ ਪੀਕ ਦੇ ਵਿੱਚ ਜੇ ਸਾਡੇ 80-85 ਜੇ ਸੀਰੀਅਸ ਪੇਸ਼ੈਂਟ ਹੁੰਦੇ ਸੀਗੇ ਉਸ ਵੇਲੇ ਜਿਹੜੀ ਡੈਥ ਰੇਟ ਸੀ, ਹੁਣ ਸਾਡੇ ਕੋਲ 3 ਗੁਣਾ ਸਾਡੇ ਕੋਲ ਉਹਨੇ ਸੀਰੀਅਸ ਪੇਸ਼ੈਂਟ ਹੈ, ਬਟ ਡੈਥ ਰੇਟ ਹੈਜ਼ ਗੋਨ ਅਪ ਬਾਈ 2 ਗੁਣਾ। ਅਸੀਂ ਮੰਨਦੇ ਹੈਗੇ ਹਾਂ ਜੀ ਡੈਥ ਹੋ ਰਹੀ ਹੈ, ਬਟ ਆਈ ਕੈਨ ਅਸ਼ੋਰ ਯੂ ਕਿ ਜੋ ਪ੍ਰੋਟੋਕੋਲਸ ਹੈ ਮੈਡੀਕਲ ਦੇ ਆਰ ਫੋਲੋਡ ਵੈਰੀ ਸਟ੍ਰਿੰਜੈਂਟਲੀ 24 ਘੰਟੇ, ਅਤੇ ਜਿੰਨਾ ਡਾਕਟਰਾਂ ਦੇ ਹੱਥ ਦੇ ਵਿੱਚ ਹੈ ਉਹ ਪੂਰੇ ਯਤਨ ਕਰ ਰਹੇ ਨੇ ਲੋਕਾਂ ਦੀ ਜਾਨ ਬਚਾਉਣ ਵਾਸਤੇ। ਸ਼ੁਕਰੀਆ। ਸੋ ਇਹ ਸਨ ਸੁਰਭੀ ਮਲਿਕ, ਸਾਫ਼ ਤੌਰ 'ਤੇ ਕਹਿੰਦੇ ਨੇ ਕਿ ਅਸੀਂ ਆਪਣੇ ਤੌਰ 'ਤੇ ਜਿੰਨੀ ਕੋਸ਼ਿਸ਼ ਸਾਡੇ ਤੋਂ ਬਣਦੀ ਆ ਉਹ ਕਰ ਰਹੇ ਹਾਂ,
शंके दूर कर रहे हैं। वीडियोग्राफी की जो असं गल करिए, कैमरियाज की गल करिए, तो लगे हुए ने जिन्हों जरूरत है उन्होंने दिखाया भी जा रहा है। एक सीधे तौर पर कंट्रोल रूम भी सैटअप किया होया है तो जो लोगों के अंदर जी बेभरोसगी खत्म किया जाए। सवाल तमाम जोड़े लोगों के जहन के करने की कोशिश की, उन्होंने जवाब लैन की कोशिश की अपने वालों। सारा पक्ष बड़े बेबाकी के बड़ी क्लीयर तरीके उन्होंने तुम्हें दसिया है कि किस तरीके के हालात ने, किस तरीके उन्होंने टैकल किया जा रहा है। तुम इस बारे की सोचते हो, अपने कीमती सुझाव सा जरूर साझे करो। सहयोगी दलवीर के नाल हरदीप सिंह भोगल, स्पोक्समैन टीवी पटियाला।